जल्दी कर पोते शेष ही लिख ला मुड़के मैं रोटी भी खानी तेरा प्यो मरना चार दिहाड़ी के लगे अपने बस शेष ही कम कर कम करो मैंने समझाई तू फिर मैं हाँ चल ठीक है तू लिख हाँ लिख ला आवना ना इतो जितो ना पता लगू देख के लिख ली जगह मैं जानी हूँ मेरे आँदी नू कर ली फिर सारा ठीक है क्यों भी यू भी की करी है ना बल्ले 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 आज तो होमवर्क करी जाता मुंडा सियाना हो गया हाँ कितना काम रह गया बस थोड़े ही रह गया मम्मा ही कर दिया मम्मा ना उठे उठे थोड़े लिए रोटी बनाई जाने अच्छा मार का मम्मा ने आज पानी लेके आऊंगे मैं पानी लेके आई हूँ पापा लिए पापा आ गए चल बस तू काम कर ला हूँ पानी है बस आ गई ओह गर्मी बहुत है यूवी वाहेगुरु बाहर कि रोटियां बाहर जाके तो जरूर शिफ्टा ला लूंगा भैन नूं पुछ के देखी किन्नी किन्नी शिफ्टा लाउंदी 15 15 घंटे काम करदी आ फिर भी सारा दिन चुल्ले मूहरे बैठे रहो तुसीं खेत तुरे फिरदे रहो ना की कोई जिंदगी है ते फिर रोटी भी ना खाया करो जवाक नूं नहीं पढ़ाया जांदा रोटी भी ना खाया करना जे चुल्ले मूहरे नहीं बैठा ते रोटी कादी जमीन तो सारा दिन अपने 12 महीने 30 दिन दिहाड़ियां लगे रहंदे आ इन्ना काम थोड़े करे ले जट्टां दा काम हुण खेती दा करनी हुंदी आ फिर होर की करांगे फिर भी इन्ना पढ़ लिख के भी सही काम करना ओ यार पढ़ लिखन दा तो नहीं मतलब खेती नहीं करनी हुण अपने वाहेगुरु दी कृपा नाल वधिया जमीन जायदाद लोक तां तरसदे आ वी साडे वी जमीन जायदाद होवे नहीं पता चल हैगा जमीन जायदाद तां ही तां कहनी आ अपने कोल सारा कुछ हैगा वधिया पैसे ला के आपां बाहर आहो आ इत्थे साडे दिहाड़िए काम करदे आ बाहर जा के आपां दिहाड़िए बन जाईए हुण कोई दिहाड़िए नहीं हुंदे वधिया काम करदे आ सारे मैं तां कोई देख्या नहीं उत्थों मुड़ के आउंदा यार मेरी गल सुन हाँ इतने अपना वधिया चली जाता बाहर जाके बहुत औखा होना इतने तुम लोगों कोठियां कारा देख लें भी वो कोठी पाली उन्हें कार ली बाहर जाके पहले उन्होंने वाले देखो तो सही बेचारे कितनी मेहनत करते हैं 15-15 18-18 घंटे काम करते हैं सारा दिन काम ही करी जाते हैं फिर भी आपका काम मैं झूले मूहरे बैठी रहनी मौज करते हैं वधिया रो नहीं करते जे एक सूट लैण नूं कहदे थोड़ा सारा टब्बर ऐ झाकदा सूट मंग लिया पता नहीं की मैं कोहे नूं हीरा मंग सूट पाके कित्थे जाना जे थोनूं कहदा तुसीं दस सवाल करदे हो किधर जाना की करना किवें आ एवें थोड़ी हुंदा ओ बाबा सूट पाके जाना किथे तू मैनूं इहदा दस फिर भी किते तां जाणा ही हुंदा कदे घरे कोई आ जांदा ओही सूट आ बस ओही पाई फिरदे आ दो सूट ला सूटां नूं की आ फिर भी तुसीं कहिंदे इन्नी जायदाद आ जे इन्नी जायदाद आ तुसीं सूट भी नहीं लैण दिंदे ओ यार सूट मंग भी लवां पैसे दस सवाल करदे उत्थे किसे मूहरों हत्थ नहीं कड्डना पैंदा बंदा आपदी मेहनत करदा ते आपदे पैसे नहीं हुंदा गा पता की गल आ वाहेगुरु दी कृपा सब कुछ वधिया हैगा इह तां आपदे मन दी गल आ एवें लगदा ही हुंदा आ दूजे दी थाली च लड्डू वड्डा लगदा ਹੁਣ ਉਹ ਤੁਸੀਂ ਦੇਖਿਆ ਪਿਛਲੀ ਵਾਰ ਆਈ ਸੀ ਅਗਲੀ ਟੈਕਸੀ ਭਰ ਕੇ ਕੱਪੜਿਆਂ ਦਾ ਲੈ ਕੇ ਆਈ ਆ ਆਪਣੇ ਵਾਸਤੇ ਤੇ ਉਹਦੇ ਕੋਲ ਪੈਸੇ ਕਮਾਉਂਦੀ ਆ ਵਧੀਆ ਫੇਰ ਹੀ ਲੈ ਕੇ ਆਈ ਆ ਉਹ ਗੱਲ ਸੁਣ ਲਾ ਮੈਨੂੰ ਆਈਫੋਨ ਲੈ ਕੇ ਆਈ ਉਹ ਇਹੀ ਤਾਂ ਨਹੀਂ ਆ ਗਿਆ ਇਹੀ ਤਾਂ ਮਾੜੀਆਂ ਲੈ ਕੇ ਦੋ ਤਾਂ ਮੈਨੂੰ ਮੇਰੀ ਗੱਲ ਸੁਣ ਉਹ ਵਿਚਾਰੀ ਆਈ ਆ ਉਹ ਮਾਰੀ ਦੀ ਹੋਰ ਕੀ ਕਰੇ ਹੁਣ ਤੁਸੀਂ ਐ ਖੜ ਕੇ ਐ ਦੇਖਣ ਲੱਗ ਪਏ ਭੈਣ ਆਊਗੀ ਆ ਲਈ ਪਹਿਲਾਂ ਹੀ ਉਹਨੂੰ ਦੱਸਣ ਲੱਗ ਪੈਂਦੇ ਫਲਾਣਾ ਆ ਸੂਟ ਲਿਆ ਦੀ ਤੇ ਉਹ ਆ ਸੂਟ ਲਿਆ ਦੀ ਤੇ ਭਰਾ ਨੂੰ ਆਈਫੋਨ ਓਏ ਆਈਫੋਨ ਉਥੋਂ ਫ੍ਰੀ ਨਹੀਂ ਆਉਂਦੇ ਕੋਈ ਦਰਖਤਾਂ ਨੂੰ ਪੈਸੇ ਨਹੀਂ ਲੱਗਦੇ ਬਹੁਤ ਮਿਹਨਤ ਕਰਦੇ ਕਦੇ ਬਾਹਰ ਵਾਲਿਆਂ ਦਾ ਹਾਲ ਚਾਲ ਵੀ ਮੇਰੀ ਗੱਲ ਸੁਣ ਖੁਸ਼ੀ ਨਾਲ ਲੈ ਕੇ ਆਉਂਦੀ ਆ ਖੁਸ਼ੀ ਕਾਦੀ ਮੈਨੂੰ ਇਹ ਤਾਂ ਦੱਸ ਜਦੋਂ ਫੋਨ ਕਰਕੇ ਭੈਣ ਨੂੰ ਕਹਿੰਦਾ ਭੈਣੇ ਮੈਨੂੰ ਸੂਟ ਲਿਆ ਦੀ ਮੈਨੂੰ ਉਹ ਲਿਆ ਦੀ ਜਾਂ ਭਰਾ ਨੇ ਕਹਿੰਦਾ ਵੀ ਆਈਫੋਨ ਲਿਆ ਦੀ ਉਹ ਕਦੇ ਹਾਲ ਚਾਲ ਵੀ ਪੁੱਛਿਆ ਵੀ ਤੁਸੀਂ ਰੋਟੀ ਖਾਧੀ ਆ ਤੁਸੀਂ ਠੀਕ ਆ ਜਾਂ ਨਹੀਂ ਇਹੋ ਜੀ ਗੱਲ ਵੀ ਕਰ ਲਿਆ ਕਰੋ ਮੰਗਣ ਨੂੰ ਤਾਂ ਸਾਰੀ ਦੁਨੀਆ ਤਿਆਰ ਹੀ ਰਹਿੰਦੀ ਆ ਉਹ ਮੈਨੂੰ ਨਹੀਂ ਇਹ ਗੱਲਾਂ ਦਾ ਪਤਾ ਹੈਗਾ ਬਸ ਮੈਨੂੰ ਨਹੀਂ ਪਤਾ ਮੈਂ ਨਹੀਂ ਇੱਥੇ ਰਹਿਣਾ ਮੈਂ ਤਾਂ ਜਾਣਾ ਹੀ ਜਾਣਾ ਬਾਹਰ ਕੈਨੇਡਾ ਚੱਲ ਉਹ ਤੂੰ ਕਿਉਂ ਕੈਨੇਡਾ ਤੋਂ ਬਣਾ ਇੱਥੇ ਵਧੀਆ ਚੱਲੀ ਜਾਂਦਾ ਸਾਡੇ ਉੱਥੇ ਨਾ 2 ਕਿੱਲੇ ਜ਼ਮੀਨ ਦੇ ਸੀਗੇ ਤੇ ਉਹ ਵੇਚ ਕੇ ਬਾਹਰ ਚਲੇ ਗਏ ਵਧੀਆ ਸੈੱਟ ਨਹੀਂ ਅਗਲੇ ਉੱਥੇ ਤੈਨੂੰ ਕੀ ਪਤਾ ਵੀ ਉਹ ਸੈੱਟ ਆ ਚੱਲ ਉਹ 2 ਕਿੱਲੇ ਸੀ ਵਿਚਾਰਿਆਂ ਦੇ ਹਨਾ 2 ਕਿੱਲੇ ਵੇਚ ਕੇ ਇੱਥੇ ਨਹੀਂ ਰੋਜੀ ਰੋਟੀ ਚੱਲਣੀ ਮਗਿਆਈ ਬਹੁਤ ਵਧੀ ਪਈ ਉਹ ਜਾਵੜੇ ਉਹਨਾਂ ਦਾ ਠੀਕ ਆ ਆਪਣੇ ਕੋਲ ਤਾਂ ਚੰਗੀ ਜ਼ਮੀਨ ਜਾਇਦਾ ਤਾਂ ਆਪਾਂ ਮੌਜ ਕਰਦੇ ਆ ਇੱਥੇ ਤੈਨੂੰ ਪਤਾ ਨਹੀਂ ਕਿਉਂ ਇੰਨਾ ਲੱਗੀ ਜਾਂਦਾ ਫਿਰ ਵੀ ਮੈਨੂੰ ਨਹੀਂ ਇੱਥੇ ਇੱਕ ਤਾਂ ਨਾ ਤਾਂ ਨੌਕਰੀ ਮਿਲਦੀ ਆ ਇੰਨਾ ਪੜ੍ਹ ਲਿਖ ਕੇ ਬਸ ਆਹੀ ਕੰਮ ਰੋਟੀਆਂ ਪਕਾਈ ਜਾਓ ਐਂ ਕਰੀ ਜਾਓ ਨਾ ਉੱਪਰ ਦੀ ਸਰਕਾਰਾਂ ਗੰਦੀਆਂ ਕੁਛ ਨਹੀਂ ਸੁਣਦਾ ਕੋਈ ਕਿਸੇ ਦੀ ਇੱਥੇ ਚੱਲ ਉਹ ਤਾਂ ਤੇਰੀ ਮੈਂ ਗੱਲ ਮੰਨਦਾ ਵੀ ਸਰਕਾਰਾਂ ਨਹੀਂ ਚੰਗੀਆਂ ਜਾਂ ਧੱਕਾ ਕਰਦੀਆਂ ਜਾਂ ਅੱਜ ਕੱਲ੍ਹ ਜੋ ਹੋ ਰਿਹਾ ਹੈ ਪੂੰਜੀਪਤੀਆਂ ਨੂੰ ਜ਼ਮੀਨਾਂ ਦੇਣ ਨੂੰ ਫਿਰਦੇ ਆ ਪਰ ਫਿਰ ਵੀ ਆਪਾਂ ਆਪਦੇ ਇੱਥੇ ਵਧੀਆ ਦੇਸ਼ 'ਚ ਬੈਠੇ ਆ ਆਪਣਾ ਵਧੀਆ ਗੁਜ਼ਾਰਾ ਚੱਲੀ ਜਾਂਦਾ ਆਪਾਂ ਬਾਹਰ ਜਾ ਕੇ ਕੀ ਕਰਨਾ ਆਪਾਂ ਤੂੰ ਮੇਰੀ ਗੱਲ ਮੰਨ ਤੂੰ ਇੱਥੇ ਰਹਿੰਦੇ ਆਪਾਂ ਵਧੀਆ ਮੌਜ ਹੈਗੀ ਆ ਤੂੰ ਜਿਹੜੇ ਬਾਹਰ ਬੈਠੇ ਉਹਨਾਂ ਵੱਲ ਵੇਖ ਕੇ ਇਹ ਨਾ ਸੋਚ ਵੀ ਆਪਾਂ ਵੀ ਬਾਹਰ ਚੱਲੀਏ ਠੀਕ ਆ ਨਾ ਆਈ ਸਮਝ ਗੱਲ
ਚਲੋ ਠੀਕ ਆ, ਪਰ ਇੱਥੇ ਫਿਰ ਤੁਸੀਂ ਰੌਲਾ ਨਾ ਪਾਇਆ ਕਰੋ ਜਦੋਂ ਮੈਂ ਕੁਛ ਮੰਗਦੀ ਹੁੰਦੀ ਹਾਂ, ਉਹਦੀ ਕਹਿ ਦਿੰਦੇ ਹੋ ਨਹੀਂ ਨਹੀਂ ਕੋਈ ਨਾ ਅਗਲੇ ਸਾਲ ਐਂ ਕਰਦੇ ਰਹਿੰਦੇ ਹੋ। ਕੋਈ ਨਹੀਂ ਤੂੰ ਲੈ ਲਿਆ ਕਰ ਸੂਟ, ਤੈਨੂੰ ਕੋਈ ਨਹੀਂ ਘੁਮਾ ਵੀ ਲਿਆਵਾਂਗੇ, ਐਵੇਂ ਨਾ ਟੈਨਸ਼ਨ ਲਿਆ ਕਰ। ਸੋ ਦੋਸਤੋ, ਅਸੀਂ ਇੱਕ ਆਪਦੀ ਵੀਡੀਓ ਨੂੰ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਖਣੀ ਕਨੇਡਾ ਜਾ ਵੜਾਂਗੇ ਤਾਂ ਉੱਥੇ ਜਾ ਕੇ ਬਹੁਤ ਖੁਸ਼ ਹੋ ਜਾਵਾਂਗੇ, ਬਹੁਤ ਜ਼ਿਆਦਾ ਅਸੀਂ ਉੱਪਰਲੇ ਲੈਵਲ 'ਤੇ ਪਹੁੰਚ ਜਾਵਾਂਗੇ। ਪਰ ਦੋਸਤੋ, ਕਨੇਡਾ ਦੇ ਵਿੱਚ ਵੀ ਜਾ ਕੇ ਇਹ ਨਹੀਂ ਕਿ ਉੱਥੇ ਬਹੁਤ ਜ਼ਿਆਦਾ ਕਮਾਈਆਂ, ਉੱਥੇ ਵੀ ਬੰਦੇ ਨੂੰ ਮਿਹਨਤ ਕਰਨੀ ਪੈਂਦੀ ਹੈ। ਜਦੋਂ ਬਾਹਰ ਲਿਆਉਂਦੇ ਤੁਸੀਂ ਉਹਨਾਂ ਦੀਆਂ ਕੋਠੀਆਂ ਕਾਰਾਂ ਜਾਂ ਉਹਨਾਂ ਦੇ ਗੋਲਡ ਪਾਇਆ ਦੇਖ ਲੈਂਦੇ ਹੋ, ਪਰ ਜਿੰਨੀ ਉੱਥੇ ਉਹ ਮਿਹਨਤ ਕਰਦੇ ਆ, 18-18 15-15 ਘੰਟੇ ਉਹ ਮਿਹਨਤ ਕਰਦੇ ਆ, ਉਹਨਾਂ ਵੀਰਾਂ ਨੂੰ ਵੀ ਭੈਣਾਂ ਨੂੰ ਵੀ ਸਲਾਮ ਆ ਜਿਹੜੇ ਕੈਨੇਡਾ 'ਚ ਬੈਠ ਕੇ ਮਿਹਨਤਾਂ ਕਰ ਰਹੇ ਆ ਅਤੇ ਪੰਜਾਬ ਦੇ ਵਿੱਚ ਆਪਣੇ ਪਰਿਵਾਰ ਦੀ ਮਦਦ ਕਰ ਰਹੇ ਆ। ਉਹ ਬੰਦਾ ਕੈਨੇਡਾ ਜ਼ਰੂਰ ਜਾਵੇ ਜਿਹਦੇ ਕੋਲ ਰੋਟੀ ਰੋਜ਼ੀ ਦਾ ਕੋਈ ਸਾਧਨ ਨਹੀਂ, ਪਰ ਜਿਹਦਾ ਇੱਥੇ ਵਧੀਆ ਸਰਦਾ, ਠੀਕ ਜ਼ਮੀਨ ਹੈਗੀ ਹੈ, ਖੇਤੀ ਕਰ ਰਿਹਾ, ਪਰਿਵਾਰ ਵਧੀਆ ਚੱਲ ਰਿਹਾ, ਉਹਨੇ ਜਾ ਕੇ ਕੀ ਕਰਨਾ ਆਪਦੇ ਮਾਂ ਪਿਓ ਨੂੰ ਇਕੱਲਿਆਂ ਨੂੰ ਛੱਡ ਕੇ ਜੇ ਅਸੀਂ ਉੱਥੇ ਕੈਨੇਡਾ ਬਹਿ ਜਾਂਦੇ ਹਾਂ, ਫਿਰ ਦੇਖ ਲਓ ਵੀ ਤੁਸੀਂ ਮਾਂ ਪਿਓ ਦਾ ਕੀ ਹਾਲ ਹੋਊਗਾ। ਬਾਕੀ ਜਦੋਂ ਆਪਾਂ ਦੇ ਜ਼ਮੀਨਾਂ ਜ਼ਿਆਦਾ ਤਾਂ ਛੱਡ ਕੇ ਚਲੇ ਜਾਂਦੇ, ਜੋ ਅੱਗੇ ਵਾਲੇ ਬੱਚੇ ਹੁੰਦੇ ਉਹਨਾਂ ਨੂੰ ਉਹਨਾਂ ਨਾਲ ਕੋਈ ਮੋਹ ਨਹੀਂ ਰਹਿੰਦਾ। ਸੋ ਆਪਾਂ ਖੇਤੀ ਦੇ ਧੰਦੇ ਨਾਲ ਜੁੜੇ ਹੋਏ ਹਾਂ ਤਾਂ ਆਪਾਂ ਨੂੰ ਇੱਥੇ ਹੀ ਰਹਿਣਾ ਚਾਹੀਦਾ। ਪਰ ਇਹ ਦੁੱਖ ਦੀ ਗੱਲ ਜ਼ਰੂਰ ਆ ਕਿ ਸਰਕਾਰਾਂ ਜੋ ਉਹ ਸਾਥ ਨਹੀਂ ਦਿੰਦੀਆਂ, ਜਾਂ ਆਪਾਂ ਕਹਿ ਸਕਦੇ ਨੌਕਰੀਆਂ ਦੀ ਕਮੀ ਹੈ, ਸੋ ਤਾਂ ਹੀ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਵਿਦੇਸ਼ਾਂ ਨੂੰ ਜਾ ਰਹੀ ਆ। ਪਰ ਦੋਸਤੋ, ਆਪਣੀਆਂ ਮਾਂ ਵਰਗੀ ਜ਼ਮੀਨ ਨੂੰ ਵੇਚ ਕੇ ਆਪਾਂ ਨੂੰ ਕੈਨੇਡਾ ਨਹੀਂ ਜਾਣਾ ਚਾਹੀਦਾ ਅਤੇ ਸਾਨੂੰ ਇੱਥੇ ਹੀ ਰਹਿਣਾ ਚਾਹੀਦਾ। ਸਾਡਾ ਤਾਂ ਇਹੀ ਵਿਚਾਰ ਆ। ਬਾਕੀ ਤੁਹਾਡੇ ਕੀ ਵਿਚਾਰ ਆ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਜੋ ਲੋਕ ਚੰਗੇ ਸਰਦੇ ਆ, ਵਧੀਆ ਜ਼ਮੀਨ ਜ਼ਿਆਦਾ, ਤਾਂ ਉਹ ਵੀ ਕੈਨੇਡਾ ਨੂੰ ਜਾਈ ਜਾਂਦੇ ਜ਼ਮੀਨਾਂ ਛੱਡ ਕੇ, ਉਹਨਾਂ ਨੂੰ ਜਾਣਾ ਚਾਹੀਦਾ ਕਿ ਨਹੀਂ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰੋ ਅਤੇ ਇਸ ਵੀਡੀਓ ਬਾਰੇ ਤੁਹਾਡੇ ਵਿਚਾਰ ਕਮੈਂਟਾਂ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਆਪਣੇ ਚੈਨਲ BHB ਮੂਵੀਜ਼ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੋ ਵੀਡੀਓ ਥੱਲੇ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ ਅਤੇ ਨਾਲ ਦੀ ਨਾਲ ਬੈੱਲ ਦੇ ਬਟਨ 'ਤੇ ਜ਼ਰੂਰ ਕਲਿੱਕ ਕਰ ਦਿਓ। ਸੋ ਜੀ, ਇੰਨੇ ਸ਼ਬਦਾਂ ਨਾਲ ਮੈਨੂੰ ਜਗਮੀਤ ਬਰਾੜ, ਮੈਨੂੰ ਨਵਨੀਤ ਕੌਰ ਨੂੰ ਦਿਓ ਇਜਾਜ਼ਤ। ਸਾਡਾ ਫੇਸਬੁੱਕ 'ਤੇ ਪੇਜ ਆ BHB ਮੂਵੀਜ਼, ਉਸ ਨੂੰ ਲਾਈਕ ਕਰ ਲਓ। ਇੰਸਟਾਗ੍ਰਾਮ 'ਤੇ ਵੀ ਪੇਜ ਆ, ਉਸ ਨੂੰ ਫੋਲੋ ਕਰ ਲਓ ਅਤੇ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਅਸੀਂ ਲੈ ਕੇ ਆਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।